ਤੇ ਨੇ ਬੱਚੜੇ ਕੁਰਬਾਨੀ ਵਾਲੇ ਤੇ ਸਾਰੇ ਤਿਆਰ ਨੇ ਬਸ ਕੋ ਤਿਆਰ ਹੋਣਗੇ, ਕੁਝ ਛੋਟੇ ਅਗਲੀ ਕੁਰਬਾਨੀ ਤੇ ਤਿਆਰ ਹੋਣਗੇ। ਠੀਕ ਬਸ ਹੈ, ਇਸ ਕੁਰਬਾਨੀ ਤੇ ਤਿਆਰ ਹੋਣਗੇ। ਇਸ ਕੁਰਬਾਨੀ ਤੇ ਸਾਰੇ ਤਿਆਰ ਹੋंगे। So these are all the males and these are all the females. क्या हाल है? ज्यादा भी हो सकते अल्लाह के कम दखा ना ते बच्चे ने सारे हाँ जी बच्चे बच्चे कितना हाँ जी कितने दिन हो गए ने या महीने महीना हो गया होना महीना? महीने तो भी सब थोड़े लोग? बहुते थोड़े और बड़े बड़े महीने दे महीने दिन हाँ जी कोई 10 दिनों दे कोई 15 दिनों दे कोई 12 दिनों दे अच्छा ते यही मौसम होंदा हाँ जी हाँ जी ते ये इथे मायने थे ਇਹਦੀ हाँ ਸਾਰੀ जी इन्हें दी मां सारी सर ਸਾਨ ਕਿੱਥੇ ओ खड़ा ओ जा टगन खाल दे कोल जाएगा टगन उसको These are all the mothers who are birthing the babies. ਉਹਨੂੰ ਠਾਲ ਬੋਲ ਦੂੰ And that's the male bull sitting down, हाँ जी which is just standing up. ਬਹੁਤ ਤੰਗ ਬੰਨਿਆ ਮੂੰਹ ਨਹੀਂ ਤੇ ਚੱਕਦਾ ਤੇ ਸਾਨ ਇੱਥੇ ਕਿਉਂ ਹੈ ਹਾਂਜੀ ਸਾਨ ਇੱਥੇ ਕਿਉਂ ਹੈ ਇੱਥੇ ਇਸ ਵਾਸਤੇ ਕਿ ਉੱਥੇ ਛੋਟੀਆਂ ਬੱਚੀਆਂ ਗਾਈਆਂ ਨਾ ਉਹਨਾਂ ਨੂੰ ਨਾ ਗੱਭਣ ਕਰ ਦੇਵੇ ਅੱਛਾ ਹਾਂ ਇਸ ਸਾਈਡ ਤੇ ਬੰਨੇ ਜਿਸ ਲਈ ਜਿਹੜੀ ਗਾਈ ਲੋਣੀ ਆ ਉਸ ਲਈ ਛੱਡ ਕੇ ਜਾਣਾ ਠੀਕ ਹੈ ਅਜੇ ਤਾਂ ਚੌਗਾ ਆ ਫਿਰ ਛਿੱਗਾ ਹੋਏਗਾ ਫਿਰ ਜਵਾਨ ਹੋਏਗਾ ਪਾਉਂਦੇ ਵੀ ਇਹਨੂੰ ਖਲ ਬੜੇ ਨੇ ਛੋਲੇ ਆਹੀ ਦੇਖ ਲੈ ਮੇਰਾ ਬੱਚਾ ਇਸੇ ਤਰ੍ਹਾਂ ਮਾਸ਼ਾਅੱਲਾ ਉਹਨੂੰ ਦਲੀਆ ਦੁੱਧ ਵੈਸੇ ਇਹੀ ਲਾਮ ਦੇਖ ਲੈ ਇੱਥੇ ਕਾਂਟਾ ਦੀ ਧੁਨੀ ਇੱਥੇ ਝਾਲਰ ਮਾਸ਼ਾਅੱਲਾ ਇਸੇ ਤਰ੍ਹਾਂ ਇਹ ਤਾਂ ਤੂੰ ਦੇਖੀ ਹਜੇ ਉਹਨੂੰ ਹੁਣ ਮੈਂ ਕੀ ਪਾਵਾਂ ਉਹਨੂੰ ਦਲੀਆ ਪਾਓ ਜਿੰਨਾ ਦਲੀਏ ਨਾਲ ਤਾਜ਼ਾ ਹੋਏਗਾ ਉਹਨਾਂ ਕਿਸੇ ਸ਼ੈ ਹੁਣ ਦੇਖ ਅਸੀਂ